I didn't.
दीन दुनिया
नानक पकड़े चरण हारे तिस डर गए सच धर्म का घर बंदो दृढ़ एक सच धर्म कोई गुरमत पूरा जुग जुग सोई कर्म धर्म जप नाम आराधु कर बंधो सच धर्म का सच धर्म का बेड़ा बांधया सच धर्म का बेड़ा बांधया पव जुल पार पवाई नानक बेड़ी सच की नानक बेड़ी सच की
तरिए गुरु विचार बोलिए सच धर्म पिछले कुछ हफ्तों तो बाबा कबीर जी दे श्लोकां दे विच्चों आखरी श्लोक दा कुछ विस्तार चल रहा है उदा मुख शब्द है जो ग्रहे ता तर्म कर ग्रह कर्म खेतर है मैं संखेप विच पिछली लड़ी जोड़ा ते कर्म नू धर्म दी लोड़ है इसलिए जो ग्रह धर्म कर दूजी बार अगली बार मसला आया कि धर्म पहला कि कर्म पहला विस्तार विच ज्यादा ना जावा धर्म पहला के कर्म पहला ते गुरबाणी दा फैसला सी धर्म कराए कर्म कर्म नू धर्म दी लोड़ है क्योंकि धर्म दे अधीन कर्म का होवेगा तद सकारत होएगा तीजी बार दा फिर मसला ए आया कि एक साडे कोलों भुल हो गई संसार कोलों जो जिसका इवजाना असी दुनिया विच अज भी भुगत रहे हैं उनका रूप बड़ा प्रतक्ष है भुलता छुपया होया नहीं कि मनुख गलती कर बैठा बजाय इसका कि धर्म दे अधीन कर्म हुंदा इन्हें कर्म दे अधीन धर्म बना लिया कर्म क्योंकि इन्हें अपने सन अपनी मर्जी ते निर्भर सन इन्हें अपने हर मर्जी दे हर सुभा नूं धर्म का नाम दे लिया ते मन मर्जी दे कर्म करन लग पिया उन्दे ते पर्दा ओढ़ लिया जामा पहना लिया बाना पा लिया धर्म दा ताके लोग आसानी नाल मेरे इस कर्म नू परवान कर लें नतीजा मैं संखेप विच अगे चलना नतीजा ये होया कि गुरु नानक नू एक गल कहनी पई पंडित मुल्ला जो लिख दिया छाड़ चले हम कुछ न लिया उन्होंने अपने कर्म नू धर्म दा नाम दिता है जो वो करना चाहते सन जो उन्हां दे सुभाव विच शामिल सी उन्हां ने उसनू कर्म दा नू धर्म दा नाम दे दिता ताकि कोई बोल ना सके जे को पुछे तो पढ़ सुनाए सतगुरु ने बाजी बाणी विच हर गल दा जवाब हालात नू देख के स्पष्ट कीता काजी बह के करे खुदा है रिश्वत लैंदा है फिर जे कोई उस इतराज करे ते जे को पूछे तो पढ़ सुनाए आप देख लो पुराण विच आ लिखे मेरी पोथियां विच आ लिखिया है फिर तस्वीर करे खुदा है इसे तरह ब्राह्मण ने ब्राह्मण को उदों ज्यादा खड़ारा सी ये उदों ज्यादा सफल सी इन्हें अपने जस्टिफिकेशन लई सहायता लई सहारे लई बड़े ग्रंथ बना ले
जो कुछ करना चाहता सी उन्हां विचों इह पढ़ के सुना दिंदा सी। इहनूं असीं ब्रह्मणिज़म आखदे हां। इस खिलारे विच अज आपां ना पई अगे पै चुके हां कि किहड़े किहड़े गुणा ब्राह्मण करदा रहा सिर्फ धर्म दे उन्हां ग्रंथां दा सहारा लैके कि ब्राह्मण नूं कोई किसे किस्म दी कोई सज़ा नहीं। आ चुका साडे सामने ब्राह्मण दे लिखे हुए ही हिस्ट्री इतिहास दे कुछ उदाहरण साडे सामने आए जो आपां पिछली बार विचारे। तो आखिर धर्म है की? जे गुरु ये गल आख रहा है कि पंडित मुल्ला जो लिख दिया साढ़ चले हम कछु न लिया। अगे वधना चाहना तो फिर जे पंडित दा मुल्ला दा धर्म अपना बनाया होया मैन मेड ते अपने हर कर्म नू जस्टिफाई करन वास्ते जे उसने मंजूरी वास्ते अपना धर्म दा बाना धर्म दा भेख बनाया उसे दा ना धर्म भेख। ते गुरु कहंदे ने मैनू वह परवान नहीं। श्री गुरु ग्रंथ साहब अंदर मेरे जो मैं देखना ना भगतों की भी यो परेशानी सी। भगतों ने भी टक्कर ली बाबा कबीर जी ने सब तो ज्यादा ली। इतों तक आखिर ब्राह्मण गुरु है जगत का भगतन का गुरना है। बाबा कबीर जी का श्लोक पिछले दिनों में आ चुका है ब्राह्मण गुरु है जगत का भगतन का गुरना है। तो फिर ये भी कह दिता अर्ज उर्ज के पतमुआ चारों वेदों में बड़ा वड्डा जाल है जिहड़ा उहदे च आप भी फसिया होया उहदे च बैठा है ते दूजियां नूं भी फसाई बैठा है। चलो खैर मैं अज उस विस्थार विच ना जावां। जे गुरु ने यह गल कही तां उहदा मतलब यह तां पुछना पैगा ना जी वह धर्म किहड़ा है जिहड़ा तुहानूं प्रवान है। लो अज दा ये शब्द उस गल का जवाब है। गुरु कहते हैं कर बंधो सच धर्म का उन्हें तो ना सच धर्म है वो बहुते नहीं वो जिहड़े मनुख ने बनाए सन वो बहुते हो गए सन। इसे लई संसार अंदर धर्मां दी अज गिनती कोई नहीं अणगिणत धर्म ने। फिर एक दूजे तो वक्रे वक्रे रस्ते ने उन्हां दे टकरा रहे ने झगड़ा ही अज धर्म दा है। सियासी झगड़े घट ने धर्म दे झगड़े ज्यादा ने। अन्याय बेइंसाफियां कतल धर्म विच हो रहे ने। ते गुरु ने आख्या सी निर्मल कर्म धर्म का भी सर्व धर्म है श्रेष्ठ धर्म हर को नाम जप निर्मल कर्म। ते ओ निर्मल कर्म नू गुरबाणी अंदर ये आख दिता गया जो मेरे रब नू परवान है वह निर्मल कर्म है। गुरबाणी आखदी है जो तुद भावे सो निर्मल कर्मा। ते धर्म भी कहिंदे ने सच्चा वो है जिहड़ा तैनूं चंगा लगदा है। गुरबाणी दे लाइना ने इस नूं नोट रखियो जो तुद भावै सो निर्मल कर्मा जो तुद भावै सो सच धर्मा। बिल्कुल नाल नाल दोनों गल लगे कहिंदे निर्मल कर्म वो है जिहड़ा तैनूं चंगा लगदा है ते सच्चा धर्म वो है जिहड़ा तैनूं चंगा लगदा है। क्योंकि उनका कारण है क्योंकि तू आप केवल तेरे नाम नाल सच जुड़िया होया है। हे क्योंकार तू आद सच है जुगाद सच है भी सच है नानक होसी भी सच है तेरा टिकाना भी सच खंड है। है सच्चा आप तखत सच्चा बह सच्चा करे ने तेरे जीवन का हर पहलू जिहड़ा है सच नाल जुड़िया होया है इसलिए तेरा धर्म भी सच है।
ਉਹ ਧਰਮ ਬਹੁਤ ਹੁਣ ਕਿਉਂਕਿ ਤੂੰ ਇੱਕ ਹੈ ਮਨੁੱਖ ਕਈ ਸਨ ਹਰ ਇੱਕ ਨੇ ਆਪਣਾ ਧਰਮ ਬਣਾ ਲਿਆ ਜਦੋਂ ਕਿਸੇ ਨੂੰ ਹੱਕ ਮਿਲ ਗਿਆ ਮਨੁੱਖ ਨੂੰ ਧਰਮ ਬਣਾਉਣ ਦਾ ਭਾਵੇਂ ਉਹ ਬ੍ਰਾਹਮਣ ਸੀ ਭਾਵੇਂ ਉਹ ਮੁੱਲਾਂ ਸੀ ਜਦੋਂ ਹੱਕ ਮਨੁੱਖ ਨੂੰ ਮਿਲ ਗਿਆ ਅਤੇ ਮਨੁੱਖ ਕਿਉਂਕਿ ਬਹੁਤੇ ਸਨ ਇਸ ਲਈ ਉਹਨਾਂ ਨੇ ਆਪਣਾ ਆਪਣਾ ਧਰਮ ਬਣਾ ਲਿਆ ਕਈ ਧਰਮ ਬਣ ਗਏ ਕਹੀ ਅਸੀਂ ਗਹਿਰਾਈ ਨਾਲ ਦੇਖੀਏ ਸਾਡੇ ਵਿੱਚ ਵੀ ਇਹੋ ਹੀ ਦੁਖਾਂਤ ਹੋ ਗਿਆ ਹੁਣ ਗੁਰੂ ਆਖ ਰਿਹਾ ਸੀ ਮੈਂ ਬੱਧੀ ਸੱਚ ਧਰਮਸਾਲ ਹੈ ਉੱਥੇ ਵੀ ਸੱਚੇ ਧਰਮ ਦੀ ਗੱਲ ਆ ਗਈ ਇੱਥੇ ਵੀ ਗੱਲ ਘਰ ਬੰਦੋ ਸੱਚ ਧਰਮ ਕਾਲ ਕਿਉਂਕਿ ਉਹ ਆਦਿ ਸੱਚ ਜੋ ਆਦਿ ਸੱਚ ਇੱਕੋ ਹੈ ਇਸ ਲਈ ਉਹਦਾ ਸੱਚ ਧਰਮ ਵੀ ਇੱਕੋ ਹੈ ਮਨੁੱਖ ਜਿਹੜਾ ਉਹ ਇੱਕ ਨਹੀਂ ਹਰ ਇੱਕ ਦਾ ਆਪਣਾ ਖਿਆਲ ਹਰ ਇੱਕ ਦੇ ਆਪਣੇ ਜੀਵਨ ਦੀ ਸ਼ੈਲੀ ਹੈ ਇਸ ਲਈ ਧਰਮ ਵੀ ਕਈ ਹੋ ਗਏ ਅਗਾਂ ਫਿਰ ਇੱਕ ਨਹੀਂ ਧਰਮ ਦੇ ਅੱਗੇ ਹੋਰ ਧਰਮ ਬਣ ਗਏ ਮਸਲਨ ਜੇ ਸਾਡੇ ਵਿੱਚ ਅਸੀਂ ਸੱਚ ਧਰਮਸਾਲ ਵਿੱਚ ਜਿਹੜਾ ਨਿਰੰਕਾਰ ਦੇ ਵੱਲੋਂ ਸੱਚ ਧਰਮ ਆਇਆ ਸੀ ਉਹਨੂੰ ਤਾਂ ਪ੍ਰਵਾਨ ਨਾ ਕੀਤਾ ਮੈਂ ਫਿਰ ਦੁਹਰਾ ਦਿਆਂ ਸਾਲ ਦਾ ਲਫਜ਼ ਅਸੀਂ ਚੰਗੀ ਤਰ੍ਹਾਂ ਸਮਝ ਲਈਏ ਸਾਲ ਦਾ ਮਤਲਬ ਹੁੰਦਾ ਘਰ ਟਿਕਾਣਾ ਜਿੱਥੇ ਕੋਈ ਚੀਜ਼ ਕੋਈ ਜੀਵ ਰਹਿੰਦਾ ਜਿਵੇਂ ਗਊਆਂ ਦਾ ਜਿਹੜਾ ਘਰ ਹੈ ਉਹਨੂੰ ਆਪਾਂ ਗਊਸ਼ਾਲਾ ਆਖ ਦਿੰਦੇ ਹਾਂ ਜਿੱਥੇ ਪਾਠ ਪੜ੍ਹਾਇਆ ਜਾਏ ਉਹ ਜਿੱਥੋਂ ਸਬਕ ਮਿਲਦਾ ਹੋਵੇ ਉਹਨੂੰ ਪਾਠਸ਼ਾਲਾ ਆਖ ਦਿੰਦੇ ਹਾਂ ਜਿੱਥੇ ਖਾਣਾ ਬਣਦਾ ਹੋਵੇ ਉਹ ਰਸੋਈ ਨੂੰ ਪੁਰਾਣੇ ਸਮੇਂ ਅੰਦਰ ਪਾਕਸ਼ਾਲਾ ਆਖਦੇ ਸਨ ਜਿੱਥੇ ਵਿਦਿਆਰਥੀ ਮਿਲ ਕੇ ਪੜ੍ਹਨ ਸਕੂਲ ਉਹਨੂੰ ਚਾਟਸ਼ਾਲਾ ਆਖਦੇ ਸਨ ਗੁਰੂ ਸਾਹਿਬ ਨੇ ਬਾਣੀ ਵਿੱਚ ਵੀ ਆਖਿਆ ਕਹਿਣ ਲੱਗੇ ਆਪੇ ਚਾਟਸ਼ਾਲ ਆਪ ਹੈ ਪਾਧਾ ਆਪੇ ਚਾਟੜੇ ਪੜ੍ਹਨ ਕੋ ਆਣੇ ਗੁਰਬਾਣੀ ਵਿੱਚ ਤੋ ਚਾਟਸ਼ਾਲ ਦਾ ਅਰਥ ਹੈ ਜਿੱਥੇ ਚਾਟੜੇ ਵਿਦਿਆਰਥੀ ਆਉਣ ਅਤੇ ਧਰਮਸਾਲ ਦਾ ਅਰਥ ਵੀ ਕਿਉਂਕਿ ਸਾਲ ਦਾ ਲਫਜ਼ ਚੱਲ ਰਿਹਾ ਧਰਮਸਾਲ ਦਾ ਅਰਥ ਹੈ ਜਿੱਥੇ ਧਰਮ ਹੋਵੇ ਜਿੱਥੋਂ ਆਪਾਂ ਧਰਮਸਾਲਾ ਕਿਉਂ ਬਣਾਉਣੇ ਆ ਗੁਰਦੁਆਰੇ ਹੋਵੇ ਭਾਵੇਂ ਧਰਮਸਾਲਾ ਹੋਵੇ ਉੱਥੇ ਮਸਲਾ ਹੁੰਦਾ ਸੀ ਵੀ ਇੱਥੋਂ ਅਸੀਂ ਧਰਮ ਸਿੱਖਣ ਜਾਣਾ ਹੈ ਧਰਮ ਇੱਥੇ ਹੈ ਧਰਮ ਇੱਥੇ ਵੱਸਦਾ ਇਸ ਲਈ ਉਹਦਾ ਨਾਂ ਧਰਮਸਾਲਾ ਹੈ ਜਿਵੇਂ ਹੁਣ ਜਿੱਥੇ ਟਕੇ ਬਣਦੇ ਹੁਣ ਟਕੇ ਦਾ ਮਤਲਬ ਹੁੰਦਾ ਸੀ ਰੁਪਏ ਪੈਸੇ ਉਹਨੂੰ ਟਕਸਾਲ ਕਹਿੰਦੇ ਸਨ ਟਕਸਾਲ ਦਾ ਮਤਲਬ ਕੀ ਸੀ ਸਾਲ ਦਾ ਮਤਲਬ ਹੈ ਟਿਕਾਣਾ ਘਰ ਇਸ ਲਈ ਜਿੱਥੇ ਟਕੇ ਬਣਦੇ ਹੁਣ ਸਨ ਉਹਨੂੰ ਟਕਸਾਲ ਕਹਿੰਦੇ ਸਨ ਤੋ ਇੱਥੇ ਸਤਿਗੁਰੂ ਨੇ ਆਖਿਆ ਕਹਿਣ ਲੱਗੇ ਗੁਰੂ ਨਾਨਕ ਕਹਿੰਦੇ ਨੇ ਮੈਂ ਇੱਕ ਬੱਧੀ ਹੈ ਧਰਮਸਾਲ ਧਰਮਸਾਲ ਜਿੱਥੇ ਜਿੱਥੋਂ ਧਰਮ ਮਿਲਦਾ ਹੈ ਪਰ ਨਿਰੀ ਧਰਮਸਾਲ ਨਹੀਂ ਸੱਚ ਧਰਮਸਾਲ ਹੈ ਲਫ਼ਜ਼ ਸੱਚ ਨਾਲ ਜੋੜਿਆ ਕਹਿਣ ਲੱਗੇ ਮੈਂ ਰੱਬ ਵੱਲੋਂ ਬਣਾਈ ਹੋਈ ਜਿਹੜਾ ਧਰਮ ਦੀ ਨਿਯਮਾਵਲੀ ਹੈ ਉਹਨੂੰ ਲਾਗੂ ਕਰਨਾ ਚਾਹੁੰਦਾ ਮੈਂ ਬੱਧੀ ਸੱਚ ਧਰਮਸਾਲ ਹੈ ਇਸ ਲਈ ਧਰਮ ਨਾਲ ਲਫ਼ਜ਼ ਸੱਚ ਜੋੜਿਆ ਨਹੀਂ ਤੇ ਲੋਕ ਭੁਲੇਖੇ ਵਿੱਚ ਪੈ ਰਹੇ ਸਨ ਮੈਨਮੇਡ ਧਰਮ ਨੂੰ ਮੰਨੀ ਜਾਂਦੇ ਸਨ ਉਸੇ ਅੱਗੇ ਸਿਰ ਝੁਕਾਈ ਜਾਂਦੇ ਸਨ ਉਹ ਚੀਜ਼ ਸਾਡੇ ਵਿੱਚ ਵੀ ਆਈ ਅਸੀਂ ਵੀ ਜਿਹੜੀ ਸੱਚ ਧਰਮਸਾਲ ਸੀ ਗੁਰੂ ਨਾਨਕ ਦੀ ਉਹ ਤਾਂ ਅਸੀਂ ਪ੍ਰਵਾਨ ਨਾ ਕੀਤੀ ਅਸੀਂ ਵੀ 10-20 ਸੱਜਣਾਂ ਨੂੰ ਖੜਾ ਕਰ ਲਿਆ ਇੱਕ ਕਮੇਟੀ ਬਣਾ ਦਿੱਤੀ ਲਓ ਜੀ ਤੁਸੀਂ ਧਰਮ ਬਣਾਓ ਅਤੇ ਜਿਹੜੀ ਨਿਸ਼ਮਾਵਲੀ ਧਰਮ ਦੀ ਉਹਨਾਂ ਨੇ ਬਣਾ ਦਿੱਤੀ ਉਹਦਾ ਨਾਂ ਅਸੀਂ ਸਿੱਖ ਰਹਿਤ ਮਰਿਆਦਾ ਰੱਖ ਲਿਆ ਉਹ ਸਾਡੇ 'ਤੇ ਲਾਗੂ ਹੋ ਗਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਕਹਿੰਦੀ ਹੈ ਮੈਂ ਬੱਧੀ ਸੱਚ ਧਰਮਸਾਲ ਹੈ ਉਹ ਸਾਡੇ 'ਤੇ ਲਾਗੂ ਨਹੀਂ ਹੁੰਦੀ ਸਾਡਾ ਮਸਲਾ ਕੀ ਅਸੀਂ ਕਹਿੰਦੇ ਹਾਂ ਭਲਿਓ ਜੇ ਰਹਿਤ ਮਰਿਆਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਿੰਦਾ ਤਾਂ ਉਹ ਕਿਉਂ ਨਹੀਂ ਲੈਂਦੇ ਤੁਸੀਂ ਕਿਉਂ ਵੱਖਰੀ ਆਖਰ ਫਿਰ ਇਹ ਵੀ ਲਫ਼ਜ਼ ਆਉਂਦੇ ਨੇ ਵੀ ਜਿਹੜੀ ਸਿੱਖ ਰਹਿਤ ਮਰਿਆਦਾ ਬਣੀ ਉਹ 1920 ਤੋਂ 30 ਤੱਕ ਬਣੀ ਅਤੇ ਕੀ ਇਸ ਤੋਂ ਪਹਿਲਾਂ ਸਿੱਖ ਕਿਸੇ ਧਰਮਸਾਲ ਵਿੱਚ ਭਾਵ ਕਿਸੇ ਮਰਿਆਦਾ ਵਿੱਚ ਨਹੀਂ ਸੀ ਰਹਿਤ ਉਹ ਜਿਹੜੀ ਗੁਰੂ ਦੇਵ ਨਿਯਮਾਵਲੀ ਜੀਵਨ ਦੀ ਸ਼ੈਲੀ ਉਹ ਜਿਹੜੀ ਗੁਰੂ ਦੇਵ
ਤੇ ਗੁਰੂ ਨੇ ਆਖ ਦਿੱਤਾ ਸੀ ਕਿ ਮੈਂ ਸੱਚ ਧਰਮਸਾਲ ਬਣਾਈ ਹੈ, ਮੈਂ ਸੱਚ ਦਾ ਧਰਮ ਬਣਾਇਆ, ਮੈਂ ਮੈਨ ਮੇਡ ਧਰਮ ਨਹੀਂ ਬਣਾਉਣਾ ਚਾਹੁੰਦਾ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਮੈਂ ਬੱਧੀ ਸੱਚ ਧਰਮਸਾਲ ਹੈ। ਪਰ ਉਹ ਚੀਜ਼ ਬ੍ਰਾਹਮਣਿਜ਼ਮ ਵਾਲੀ, ਉਹਦਾ ਨਤੀਜਾ ਅੱਜ ਕੀ ਨਿਕਲਿਆ ਹੈ ਕਿ ਜਿਸ ਨੂੰ ਅਸੀਂ ਧਰਮਸਾਲ ਸਮਝਦੇ ਸਾਂ ਉੱਥੇ ਵੀ ਸੱਚ ਨਾ ਰਿਹਾ। ਗੁਰੂ ਨੂੰ ਆਖਣਾ ਪਿਆ, ਗੁਰੂ ਕਹਿੰਦੇ ਨੇ ਗਿਣਤੀ ਤਾਂ ਜ਼ਿਆਦਾ ਹੋਣ ਕਰਕੇ ਕੂੜ ਦਾ ਫਿਰ ਪ੍ਰਧਾਨ ਵੇ ਲਾ ਲਓ, ਸ਼ਰਮ ਧਰਮ ਦੋਏ ਛੱਪ ਖਲੋਏ, ਕਿਉਂਕਿ ਕੂੜ ਪ੍ਰਧਾਨ ਇਸ ਲਈ ਕਿਉਂਕਿ ਗਿਣਤੀ ਜ਼ਿਆਦਾ, ਮਨੁੱਖ ਉਹਨਾਂ 'ਤੇ ਨਿਰਭਰ ਹੋ ਗਿਆ, ਉਸੇ ਨੂੰ ਧਰਮ ਮੰਨ ਲਿਆ। ਹੁਣ ਦੇਖੋ ਐਗਜ਼ਾਮਪਲ ਵਜੋਂ ਜਿੰਨੀਆਂ ਦੁਕਾਨਾਂ ਨੇ, ਜਿੰਨੀਆਂ ਮਾਰਕੀਟਾਂ ਨੇ, ਜਿੰਨੇ ਸ਼ੋਪਿੰਗ ਸੈਂਟਰ ਨੇ, ਉਹ ਗਿਣਤੀ 'ਚ ਜ਼ਿਆਦਾ ਨੇ, ਗੁਰਦੁਆਰੇ ਘੱਟ ਹੁੰਦੇ ਨੇ, ਥੋੜ੍ਹੇ ਹੁੰਦੇ ਨੇ। ਹੁਣ ਜਿਹੜਾ ਦੁਕਾਨ 'ਤੇ ਬੈਠਾ ਉਹ ਇੱਕ ਹੱਕ ਸਮਝਦਾ ਹੈ ਕਿ ਮੈਂ ਜੇ ਸੱਚ ਬੋਲਾਂ ਤਾਂ ਮੇਰਾ ਕੰਮ ਨਹੀਂ ਚੱਲਦਾ। ਉਹ ਤਾਂ ਹਰ ਇੱਕ ਨੂੰ ਕਹਿੰਦਾ ਮੈਂ ਜੇ ਭਾਅ ਖਰੀਦੀ ਇਹ ਚੀਜ਼ ਉਸੇ ਭਾਅ ਵੇਚ ਰਿਹਾ, ਹਾਲ ਕਿ ਧੋਖਾ ਕਰ ਰਿਹਾ, ਮਿਲਾਵਟ ਉੱਥੇ ਹੈ। ਪਰ ਉਹ ਹੱਕ ਸਮਝਦਾ ਵੀ ਮੈਂ ਸੱਚ ਬੋਲਾਂ ਮੈਂ ਰੋਟੀ ਕਿੱਥੋਂ ਖਾਵਾਂ, ਉੱਥੇ ਕੂੜ ਫਿਰਦਾ, ਕੂੜ ਉੱਥੇ ਆ ਗਿਆ। ਪਰ ਕਿੱਡੀ ਅਜੀਬ ਗੱਲ ਹੈ, ਜੇ ਗੁਰਦੁਆਰੇ ਜਾਈਏ, ਧਰਮਸਾਲ ਵਿੱਚ ਜਾਈਏ, ਇਹਦਾ ਮਤਲਬ ਉੱਥੇ ਵੀ ਸੱਚ ਧਰਮਸਾਲ ਨਹੀਂ। ਜੇ ਉੱਥੇ ਵੀ ਝੂਠ, ਗੁਰੂ ਨੇ ਬਾਣੀ ਵਿੱਚ ਕਹਿ ਦਿੱਤਾ ਸੱਚ ਹੀ ਦਰਗਾਹ, ਬੋਲੇ ਕੂੜ। ਮੈਂ ਸੱਚੀ ਦਰਗਾਹ ਵਿੱਚ ਜਿਹਨੂੰ ਸੱਚ ਧਰਮ ਦਾ ਅਸਥਾਨ ਕਹਿੰਦੇ, ਜਿਹਦਾ ਨਾਮ ਧਰਮ 'ਤੇ ਨਿਰਭਰ ਹੈ, ਉੱਥੇ ਗਿਆ, ਉੱਥੇ ਵੀ ਵੇਖਿਆ, ਕੀ ਵੇਖਿਆ? ਸਤਿਗੁਰੂ ਨੇ ਬਾਣੀ ਅੰਦਰ ਹਰ ਗੱਲ ਦਾ ਜਵਾਬ ਦਿੱਤਾ। ਸਤਿਗੁਰੂ ਕਹਿੰਦੇ ਨੇ ਮੈਂ ਉੱਥੇ ਕੀ ਦੇਖਿਆ ਕਿ ਸਤਿਗੁਰ ਕੀ ਰੀਸ ਹੈ, ਹੋਰ ਕੱਚ ਪਿੱਚ ਬੋਲਦੇ, ਸੇ ਕੂੜਿਆਰ ਕੂੜੇ ਝੜ ਪੜੀਏ। ਉੱਥੇ ਸਤਿਗੁਰ ਦੀ ਬਣਾਵਟ ਬਣਾ ਕੇ, ਬਿਲਕੁਲ ਬਾਣੀ ਵਰਗੀਆਂ ਤੁਕਾਂ ਬਣਾ ਕੇ, ਉਹ ਜਿਹਾ ਝੂਠ ਉੱਥੇ ਬੋਲਿਆ ਜਾ ਰਿਹਾ ਜਿਵੇਂ ਦੁਕਾਨ 'ਤੇ ਬੋਲਿਆ ਜਾ ਰਿਹਾ ਹੈ। ਹੁਣ ਦੁਕਾਨਦਾਰ ਕਹਿੰਦੇ ਮੇਰੀ ਦੁਕਾਨ ਨਹੀਂ ਚੱਲਣੀ, ਮੇਰਾ ਘਰ ਨਹੀਂ ਚੱਲਣਾ, ਮੇਰੀ ਰੋਜ਼ੀ ਨਹੀਂ ਬਣਨੀ ਜੇ ਮੈਂ ਝੂਠ ਨਾ ਦਾ ਸਹਾਰਾ ਨਾ ਲਵਾਂ, ਅਤੇ ਜੇ ਗ੍ਰੰਥੀ ਵੀ ਇਹ ਆਖ ਰਿਹਾ, ਜੇ ਪ੍ਰਬੰਧਕ ਪ੍ਰਧਾਨ ਵੀ ਇਹ ਆਖ ਰਿਹਾ ਕਿ ਮੇਰਾ ਗੁਰਦੁਆਰਾ ਨਹੀਂ ਚੱਲਣਾ, ਮੈਂ ਜੇ ਸੱਚ ਕੀ ਬਾਣੀ ਨਾਨਕ ਆਖੇ ਵਾਲੀ ਗੱਲ ਨਾ ਕਰਾਂ, ਉਹ ਇਹ ਕਹਿ ਰਿਹਾ ਮੇਰੀ ਦੁਕਾਨ ਦੀ ਗੋਲਕ ਘੱਟ ਜਾਏਗੀ। ਫਿਰ ਉਹ ਧਰਮ ਜਿਹਨੂੰ ਗੁਰੂ ਨਾਨਕ ਕਹਿ ਰਿਹਾ ਕਿ ਮੈਂ ਬੱਧੀ ਸੱਚ ਧਰਮਸਾਲ ਹੈ, ਬਿਲਕੁਲ ਅਸੀਂ ਬ੍ਰਾਹਮਣਿਜ਼ਮ ਤਾਂ ਆਪ ਵਰਤ ਰਹੇ ਹਾਂ, ਨਿਰਾ ਬ੍ਰਾਹਮਣ ਨੂੰ ਅਸੀਂ ਆਖੀਏ, ਅਸੀਂ ਜੇ ਬਦਲੇ ਵਿੱਚ ਇਸ ਰੂਪ ਵਿੱਚ ਵੀ ਬ੍ਰਾਹਮਣ ਵਾਲਾ ਇਜ਼ਮ ਸਾਰਾ ਲੈ ਸਾਡਾ ਲੈ ਆਈਏ, ਉਹੋ ਕੁਝ ਸਾਡੇ ਵਿੱਚ ਆ ਗਿਆ। ਜਿਵੇਂ ਉਹ ਕਹਿੰਦਾ ਸੀ ਕਿ ਬ੍ਰਾਹਮਣ ਨੂੰ ਕੋਈ ਸਜ਼ਾ ਨਹੀਂ, ਅੱਜ ਗੁਰੂ ਪੰਥ ਦੇ ਨਿਸ਼ਚਿਤ ਕੀਤੇ ਹੋਏ ਜਥੇਦਾਰ ਭਾਵੇਂ ਕਿਸੇ ਨੂੰ ਨਿਰਦੋਸ਼ ਨੂੰ ਛੇਕ ਦੇਣ, ਅਤੇ ਭਾਵੇਂ ਕਿਸੇ ਬਲਾਤਕਾਰੀ ਨੂੰ ਅਤੇ ਕਿਸੇ ਬਦਚਲਣ ਨੂੰ ਮੁਆਫੀ ਦੇ ਦੇਣ, ਉਹਨਾਂ ਦੀ ਕੋਈ ਉਹਨਾਂ ਨੂੰ ਕੋਈ ਸਵਾਲ ਨਹੀਂ, ਅਤੇ ਫਿਰ ਫਰਕ ਕੀ ਹੋਇਆ? ਕਿਉਂ? ਕਿਉਂਕਿ ਸੱਚ ਧਰਮਸਾਲ ਦਾ ਮਸਲਾ ਖੜਾ ਹੋ ਜਾਂਦਾ ਹੈ। ਸਾਨੂੰ ਨੇ ਬਾਣੀ ਅੰਦਰ ਇਸੇ ਲਈ ਅੱਜ ਦਾ ਮੈਂ ਸ਼ਬਦ ਸ਼ੁਰੂ ਕੀਤਾ ਸੀ ਕਿ ਗੁਰੂ ਨਾਨਕ ਨੇ ਇੱਕ ਫੈਸਲਾ ਕੀਤਾ, ਕਹਿਣ ਲੱਗੇ ਮੈਂ ਬ੍ਰਾਹਮਣ ਜਾਂ ਮੁੱਲਾਂ ਨੂੰ ਇਸ ਲਈ ਨਹੀਂ ਛੱਡ ਰਿਹਾ ਕਿ ਉਹਨੇ ਮੈਨ ਮੇਡ ਧਰਮ ਬਣਾਇਆ, ਧਰਮ ਦੇ ਅਧੀਨ ਕਰਮ ਕਰਨ ਦੀ ਬਜਾਏ ਕਰਮ ਦੇ ਅਧੀਨ ਧਰਮ ਬਣਾ ਲਿਆ, ਅਸੀਂ ਵੀ ਉਵੇਂ ਕੀਤਾ, ਭਾਵੇਂ ਉਹ ਬ੍ਰਾਹਮਣ ਹੋਵੇ ਅਤੇ ਭਾਵੇਂ ਉਹ ਮੁੱਲਾਂ ਹੋਵੇ ਅਤੇ ਭਾਵੇਂ ਗ੍ਰੰਥੀ ਭਾਈ ਜਥੇਦਾਰ ਹੋਵੇ, ਜਿਹੜਾ ਵੀ ਕਰਮ ਦੇ ਅਧੀਨ ਧਰਮ ਨੂੰ ਬਣਾਉਣ ਦੀ ਕੋਸ਼ਿਸ਼ ਕਰੇਗਾ ਕਿ ਮੇਰਾ ਧਰਮ ਉਹ ਹੈ, ਜੋ ਕੁਝ ਮੈਂ ਕਹਿ ਦਿਆਂ ਉਹ ਫੈਸਲਾ ਉਹੋ ਹੀ ਧਰਮ ਹੈ, ਜੋ ਕੁਝ ਮੇਰੇ ਰੱਬ ਨੇ ਆਖਿਆ, ਕਿਉਂਕਿ ਸੱਚ ਉਹ ਹੈ, ਇੱਕੋ ਉਹ ਸੱਚ ਹੈ। ਪਿਛਲੇ ਦਿਨ ਕਿ ਜਦੋਂ ਇਹ ਗੱਲ ਚੱਲੀ ਸੀ ਸ੍ਰੀ ਆਸਾ ਜੀ ਦੀ ਵਾਰ ਦੀ ਵਿਆਖਿਆ, ਅਤੇ ਉਹਦੇ ਵਿੱਚ ਵੀ ਇੱਕ ਲਫਜ਼ ਆਏ ਸਨ ਵੀ ਗੁਰੂ ਸਾਹਿਬ ਨੇ, ਕਿੱਡੀ ਅਜੀਬ ਗੱਲ ਹੈ, ਇੱਕ ਪਾਸੇ ਆਖ ਰਹੇ ਨੇ ਸੱਚੇ ਤੇਰੇ ਖੰਡ, ਸੱਚੇ ਬ੍ਰਹਿਮੰਡ, ਸੱਚੇ ਤੇਰੇ ਲੋਹ, ਸੱਚੇ ਆਕਾਰ, ਸੱਚੇ ਤੇਰੇ ਕਰਨੇ,
ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀ ਬਾਣ ਸੱਚਾ ਤੇਰਾ ਹੁਕਮ ਕਿਉਂਕਿ ਉਹ ਚੀਜ਼ ਉਹ ਤੇਰਾ ਨਾਲ ਲਫਜ਼ ਨੇ ਵਿੱਚ ਲਫਜ਼ ਤੇਰਾ ਆ ਰਿਹਾ ਉਹ ਤੇਰਾ ਜਿਹੜਾ ਉਸ ਨਾਲ ਜੋੜ ਰਿਹਾ ਅਤੇ ਫਿਰ ਇਸੇ ਹੀ ਆਸਾ ਦੀ ਵਰਤ ਵਿੱਚ ਜਦੋਂ ਤੇਰਾ ਵਿੱਚੋਂ ਕੱਢ ਗਿਆ ਫਿਰ ਉੱਥੇ ਕੀ ਆ ਗਿਆ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਉਹ ਵੀ ਆਸਾ ਦੀ ਵਾਰ ਹੈ ਉਹ ਵੀ ਗੁਰੂ ਨਾਨਕ ਦਾ ਸਲੋਕ ਆ ਉਹ ਵੀ ਗੁਰੂ ਨਾਨਕ ਦਾ ਸਲੋਕ ਹੈ ਬਾਣੀ ਸੱਚੇ ਤੇਰੇ ਖੰਡ ਵਾਲਾ ਸਲੋਕ ਜਿਹੜਾ ਹੈ ਉਹ ਵੀ ਗੁਰੂ ਨਾਨਕ ਦਾ ਪਹਿਲੀ ਸਲੋਕ ਮਹੱਲਾ ਪਹਿਲਾ ਅਤੇ ਜਿਹੜਾ ਕੂੜ ਰਾਜਾ ਕੂੜ ਪਰਜਾ ਵਾਲਾ ਸਲੋਕ ਹੈ ਇਹ ਵੀ ਗੁਰੂ ਨਾਨਕ ਦਾ ਸਲੋਕ ਮਹੱਲਾ ਪਹਿਲਾ ਪਰ ਉੱਥੇ ਹਰ ਚੀਜ਼ ਸੱਚ ਆਖ ਦਿੱਤੀ ਹੈ ਇੱਥੇ ਹਰ ਚੀਜ਼ ਕੂੜ ਆਖ ਦਿੱਤੀ ਹੈ ਕਿਉਂਕਿ ਉੱਥੇ ਵਿੱਚ ਤੇਰਾ ਲਾ ਦਿੱਤਾ ਇੱਥੇ ਤੇਰਾ ਕੱਢਿਆ ਕੱਢ ਨਿਕਲ ਗਿਆ ਤੇਰਾ ਜਿਹੜਾ ਹੈ ਉਹ ਸੱਚ ਨੂੰ ਸੰਬੋਧਨ ਹੈ ਕਿਉਂਕਿ ਇੱਕ ਨਿਰੰਕਾਰ ਹੀ ਹੈ ਜਿਹੜਾ ਸੱਚ ਹੈ ਸਤਿਗੁਰੂ ਨੇ ਬਾਣੀ ਅੰਦਰ ਹਰ ਗੱਲ ਦਾ ਫੈਸਲਾ ਦਿੱਤਾ ਸਤਿਗੁਰੂ ਕਹਿੰਦੇ ਨੇ ਮੈਲਾ ਮਲਤਾ ਇਹ ਸੰਸਾਰ ਇੱਕ ਹਰ ਨਿਰਮਲ ਜਾਂਕਾ ਅੰਤ ਨਾ ਪਾਰ ਬਾਕੀ ਸਾਰਾ ਸੰਸਾਰ ਕਿਉਂ ਹੈ ਇੱਕ ਨਿਰੰਕਾਰ ਹੈ ਜਿਹੜਾ ਹੈ ਵੀ ਇੱਕ ਅਤੇ ਹੈ ਵੀ ਸੱਚ ਸੱਚ ਹੀ ਉਸਦਾ ਟਿਕਾਣਾ ਹੈ ਸੱਚ ਹੀ ਉਹਦਾ ਧਰਮ ਹੈ ਇਸੇ ਲਈ ਆਪਣੀ ਰਸਤਾ ਤੋਂ ਗੁਰੂ ਨਾਨਕ ਨੇ ਸਿੱਖੀ ਨੂੰ ਮੁਖਾਤਬ ਕਰਕੇ ਇਹ ਗੱਲ ਆਖੀ ਸੀ ਮੈਂ ਬੱਧੀ ਸੱਚ ਧਰਮਸਾਲ ਹੈ ਗੁਰਸਿੱਖਾਂ ਲਹਿੰਦਾ ਪਾਲ ਕੇ ਸਿੱਖੀ ਦੀ ਝੋਲੀ ਪਿਆ ਸੀ ਸੱਚ ਧਰਮ ਜਿਹੜੇ ਬਹੁਤੇ ਨਹੀਂ ਹੁੰਦੇ ਪਰ ਕਿਉਂਕਿ ਇੱਥੇ ਵੀ ਇਹਨੇ ਮੈਨਮੇਡ ਧਰਮ ਬਣਾ ਲਿਆ 10-20-50 ਆਦਮੀ ਜੁੜੇ ਉਹਨਾਂ ਆਖਿਆ ਨਹੀਂ ਅਸੀਂ ਆਪਣੀ ਰਹਿਤ ਮਰਿਆਦਾ ਬਣਾਉਂਦੇ ਹਾਂ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਤੁਰਕੀ ਬਾਣੀ ਹੈ ਉਹਦੀ ਰਹਿਤ ਮਰਿਆਦਾ ਦੀ ਲੋੜ ਨਹੀਂ ਉਹਦਾ ਨਤੀਜਾ ਹੀ ਕੀ ਨਿਕਲਿਆ ਜਦੋਂ ਉਹਨਾਂ ਵਹੀਆਂ ਨੇ ਬਣਾਏ ਜਿਹੜੇ ਸੰਤ ਮਹਾਤਮਾ ਸਨ ਸੰਪਰਦਾਈਏ ਉਹਨਾਂ ਨੇ ਆਪਣੀ ਮਰਿਆਦਾ ਬਣਾ ਲਈ ਅਖੰਡ ਕੀਰਤਨੀ ਜਥੇ ਨੇ ਆਪਣੀ ਮਰਿਆਦਾ ਬਣਾ ਲਈ ਉਹਨੇ ਆਖਿਆ ਜੇ ਮਨੁੱਖ ਬਣਾ ਸਕਦਾ ਤਾਂ ਫਿਰ ਸਾਡੇ ਕੋਲ ਵੀ ਉਹ ਹੱਕ ਨੇ ਉਹਦਾ ਨਤੀਜਾ ਨਿਕਲਿਆ ਅੱਜ ਇੱਕ ਇਹ ਨਹੀਂ ਤਖਤ ਦੀ ਮਰਿਆਦਾ ਵੀ ਇੱਕ ਨਹੀਂ ਇੱਕ ਤਖਤ ਦੀ ਹੋਰ ਮਰਿਆਦਾ ਦੂਜੇ ਤਖਤ ਦੀ ਹੋਰ ਮਰਿਆਦਾ ਤੀਜੇ ਤਖਤ ਦੀ ਹੋਰ ਉਹ ਕਹਿੰਦੇ ਜੇ ਮਨੁੱਖ ਨਹੀਂ ਬਣਾਉਣੀ ਤਾਂ ਫਿਰ ਠੀਕ ਹੈ ਉੱਥੋਂ ਦਾ ਬੋਰਡ ਹੋਰ ਹੈ ਇੱਥੋਂ ਦਾ ਬੋਰਡ ਹੋਰ ਹੈ ਇੱਥੋਂ ਦੇ ਬੋਰਡ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਖਦੇ ਨੇ ਉਹਨੂੰ ਉੱਥੋਂ ਦੇ ਬੋਰਡ ਦਾ ਨਾਮ ਉੱਥੋਂ ਦੇ ਮੁਤਾਬਕ ਹੈ ਇਸ ਲਈ ਜੇ ਤੁਸੀਂ ਆਪਣੀ ਮਰਿਆਦਾ ਬਣਾ ਸਕਦੇ ਹੋ ਅਸੀਂ ਵੀ ਬਣਾ ਸਕਦੇ ਉਹਦਾ ਨਤੀਜਾ ਹੀ ਨਿਕਲਿਆ ਅੱਜ ਪਟਨਾ ਸਾਹਿਬ ਦੀ ਮਰਿਆਦਾ ਹੋਰ ਹੈ ਹਜ਼ੂਰ ਸਾਹਿਬ ਦੀ ਮਰਿਆਦਾ ਹੋਰ ਹੈ ਅਕਾਲ ਤਖਤ ਦੀ ਮਰਿਆਦਾ ਹੋਰ ਹੈ ਇਹ ਮੈਨਮੇਡ ਦੀ ਨਿਸ਼ਾਨੀ ਹੈ ਅਤੇ ਜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ ਹੁੰਦੀ ਜੇ ਧੁਰ ਕੀ ਬਾਣੀ ਆਈ ਜੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਦੀ ਮਰਿਆਦਾ ਹੁੰਦੀ ਇੱਕ ਸੱਚੇ ਦੀ ਧਰਮਸਾਲ ਬਣਦੀ ਤਾਂ ਫਿਰ ਮਰਿਆਦਾ ਵੱਖ ਵੱਖ ਨਾ ਹੁੰਦੀ ਅਤੇ ਗੁਰੂ ਨੇ ਇਸੇ ਲਈ ਸਿੱਖੀ ਨੂੰ ਜੋੜਿਆ ਸੱਚ ਧਰਮਸਾਲ ਨਾਲ ਕਹਿੰਦੇ ਨੇ ਮੈਂ ਧਰਮ ਇੱਕ ਅਕਾਲ ਪੁਰਖ ਦਾ ਜਿਹੜਾ ਇੱਕੋ ਹੈ ਕਿਉਂਕਿ ਰੱਬ ਇੱਕੋ ਹੈ ਨਿਰੰਕਾਰ ਇੱਕ ਹੈ ਉਹ ਇੱਕੋ ਓਂਕਾਰ ਹੈ ਇਸ ਲਈ ਉਸਦਾ ਧਰਮ ਵੀ ਇੱਕੋ ਹੈ ਸੱਚ ਹੈ ਅਸੀਂ ਜੇ ਸਾਰੀ ਦੁਨੀਆ ਨੂੰ ਕਿਸੇ ਏਕਤਾ ਨਾਲ ਪਰੋਣਾ ਚਾਹੁੰਦੇ ਹਾਂ ਜੇ ਸਾਰੇ ਬ੍ਰਹਿਮੰਡ ਨੂੰ ਇੱਕ ਬਣਾਉਣਾ ਚਾਹੁੰਦੇ ਹਾਂ ਤਾਂ ਜੇ ਇਸ ਬਹਿਸ਼ਤ ਇਸ ਸਵਰਗ ਨੂੰ ਮੰਨਣਾ ਚਾਹੁੰਦੇ ਹਾਂ ਤਾਂ ਸਾਨੂੰ ਇੱਕ ਪਰਮਾਤਮਾ ਦੀ ਇੱਕ ਸੱਚੇ ਦੇ ਸੱਚੇ ਧਰਮ ਨਾਲ ਜੁੜਨਾ ਪਏਗਾ ਮੈਨਮੇਡ ਵੱਖਰੇ ਵੱਖਰੇ ਬਣਾਏ ਹੋਏ ਮਨੁੱਖਾਂ ਦੇ ਧਰਮ ਤੋਂ ਬਾਹਰ ਨਿਕਲਣਾ ਪਏਗਾ ਇਸੇ ਲਈ ਗੁਰੂ ਨਾਨਕ ਨੇ ਉਸ ਵਕਤ ਦੇ ਮੁਤਾਬਕ ਜਿਹੜੇ ਧਰਮ ਸਾਹਮਣੇ ਕਹਿ ਦਿੱਤਾ ਜੋ ਪੰਡਿਤ ਮੁੱਲਾਂ ਜੋ ਲਿਖਦੀ ਆ ਛੱਡ ਚੱਲੇ ਹਮ ਕੁਛ ਨਾ ਲਈਆ ਅਤੇ ਛੱਡ ਕੇ ਕਿੱਧਰ ਚੱਲੇ ਮੈਂ ਬੱਧੀ ਸੱਚ ਧਰਮ ਸਾਹਿਬ ਔਰ ਇਹੋ ਹੀ ਗੱਲ ਗੁਰੂ ਨਾਨਕ ਨੇ ਆਪਣੀ ਰਸਨਾ ਤੋਂ ਅੱਜ ਦੇ ਸ਼ਬਦ ਮੁਤਾਬਕ ਵੀ ਇਹੋ ਗੱਲ ਗੁਰਬਾਣੀ ਵਿੱਚ ਆਈ ਕਹਿਣ ਲੱਗੇ ਇੱਕ ਇਹ ਧਰਮ ਹੈ ਜਿਹੜਾ ਅਹਿਲ ਹੈ ਜਿਹਨੂੰ ਖਤਰਾ ਕੋਈ ਨਹੀਂ ਬਾਕੀ ਹਰ ਧਰਮ ਨੂੰ ਖਤਰਾ ਹੈ ਧਾਰਮਿਕ ਤੌਰ 'ਤੇ ਕਦੀ ਤੁਸੀਂ ਦੇਖ ਲਓ ਰੋਜ਼ ਰੋਲਾ ਪੈ ਰਿਹਾ ਸਾਡੇ ਧਰਮ ਨੂੰ ਖਤਰਾ ਹੈ ਕਿਸੇ ਨੂੰ ਈਸਾਈਆਂ ਕੋਲੋਂ ਖਤਰਾ ਹੈ ਕਿਸੇ ਨੂੰ ਬ੍ਰਾਹਮਣਾਂ ਕੋਲੋਂ ਖਤਰਾ ਹੈ ਕਿਸੇ ਨੂੰ ਸ਼੍ਰੀ ਸਾਹਿਬ ਲੈ ਕੇ ਤੁਰਨ ਵਾਲੇ ਕੋਲੋਂ ਖਤਰਾ ਹੈ
किस चीज का खतरा है? क्योंकि मैंने मेरी धर्म है, ये हल्ले नहीं, खत्म होने का डर है उनका। पर गुरु कहते हैं जेड़ा सच धर्म है वो अहल है। अहल का मतलब होंगे जो हिलदा नहीं, जिन्हों कोई हिला नहीं सकता, जेड़ा निडर है, बेफिक्र है। तो गुरु नानक ने बाणी अंदर यो गल आखी कह लगी, घर बंदो घर बंदो घर बंदो सच धर्म का घर बंदो गड थाम गड्डे थम अहले सच धर्म का सच धर्म का घर बंदो घर बंदो घर बंदो। तो है मैं बद्दी सच धर्म साल है सिखा लिए बनाई, गुरसिखा लैंदा वालक है। असी नहीं शुक्रे हाँ, असी उस धर्मशाल तो जिथे सच धर्म मिलता है वह बाणी की धर्मशाल तो किनारा करके बेमुख हो के मनुखा दे धर्म के पिछे लगे हुए, अपनी मर्जी के धर्म बनाए हुए। अपनी जिमें ब्रह्मनिज्म ने अपने सहायता ले ग्रंथ बना रचे सन, इस तरह सिख साडे विच भी आ गए। की है भावें विचित्र नाटक, भावें सूर्य प्रकाश है, भावें बंसावली नावे ने, भावें बिलास गुरु बिलास ने, भावें सौ साखियां ने, किन्ने ग्रंथ बना लाए। असी उन्हां दा सहारा तो लै रहे हैं सिख रहत मर्यादा बनाने लई, उन्हां नूं तां अपना साथी बना रहे हैं, पर श्री गुरु ग्रंथ साहिब दी बाणी नूं नहीं। अज भी साडा जे मकसद दास दा जे इख्तलाफ है तो इसे गल ते भी मेरी कोई मर्यादा नहीं, ना मैं चाहना कि दर्शन सिंह की कोई मर्यादा चले। पर जो श्री गुरु ग्रंथ साहिब कहिंदा है, जिसनों सच की बाणी नानक आखे है, जिन्हों असी धुर की बाणी आखने हैं, जिंदे संबंध में गुरु भी आख रहा है जैसी माया वे खसम की बाणी, बस उन्होंने दरम्यान में रख के जो फैसला उसकी रोशनी में कर लो मैनू प्रवाना है। क्योंकि साडे कोल जिन्नी देर सच धर्मशाल विचों मिलिया होया, सच धर्म साडी जिंदगी का सहारा नहीं बनेगा, उन्नी देर असी ब्रह्मांड ते इस संसार अंदर कूड़ बन के रह जावांगे। इसलिए एक गल विचारन दी लोड़ सी मैनू बाबा कबीर जी दे उस विचार तो इस पासे तुरना पिया, जिन्हें आख्या जाओ ग्रह ता धर्म कर। मसला यह आ गया धर्म केड़ा करां, क्योंकि अज दी दुनिया अंदर तो धर्मां दी गिनती अणगिणत हो गई है। वह धर्म ही धर्म नाल टकरा रहे हैं, जिन्ने गुरां ते कतल हो रहे हैं उनकी ज़्यादा गिनती धर्म नाम ते है। जिन्ना अन्याय ते बेइंसाफियां ते जिन्नियां रिश्वतां, जिन्ना पराया धन ते तन वर्तन दे सारे इल्जाम धर्म नाम ते आ रहे हैं। और यही गल बाबा भाई गुरदास जी ने भी आख दिती, भई गिलान जगत विच योगी बारह पंथ चलाए, दस नाम सन्यासियां निरे गिनती वध गई, वह हर एक ने अपना अपना धर्म बना लिया।
इस लई चंगी गल है कि जो गुरु नानक आख रहा मैं बद्धी सच धर्मशाल है गुरसिखा लहदा बालक है वह गुरु नानक दे सिख अखवाण वाले हो आओ उनकी धर्मशाल विच सच धर्म अपना लईए ताकि जीवन सुखांत हो जाए दुखांत न रहे इन्हों शब्दों नाल खिमांदा जा चका फतेह बुलाओ वाहिगुरु जी का खालसा वाहिगुरु जी की फतेह।